ਲਓ ਜੀ ਰੇਸ ਥੋੜੀ ਬਹੁਤੀ ਜੇਕਰ ਗੱਲ ਬਣ ਜਾਵੇ ਹਾਂ ਮੈਚ ਦਾ ਚੜਦਾ ਜਾ ਰਿਹਾ ਆ ਲਾ ਵੀ ਇੱਕ ਪਾਸੇ ਸੋਨਾਲੀਕਾ ਦਿਲ ਕੁਮਾਰ ਵਾਲਾ ਪਰ ਜਾਂਦਾ ਡੇਂਜਰ ਤੋੜ ਦੇ ਵਿੱਚ ਅੱਜ ਠੀਕੋਂ ਦੇ ਦਲ ਪੱਲਾ ਸੋ ਦੂਜੀ ਵਾਲੀ ਆਪਣੇ ਗੁੱਸਾ ਭੜਕ ਗਿਆ ਡਾਕਟਰ ਫੇਰ ਰਾਜਾ ਪਰ ਰੋਕ ਲਓ ਰੋਕ ਲਾ ਬਾਹਰ ਦੇ ਤਾੜੀਆਂ ਅੱਜ ਕਹਿੰਦੇ ਵੀ